ਜਦੋਂ ਜ਼ਖਮ ਵਿੱਚੋਂ ਖੂਨ ਨਾ ਨਿਕਲੇ ਤਾਂ ਸਮਝ ਲੈਣਾ ਕਿ ਉਹ ਜ਼ਖਮ ਕਿਸੇ ਆਪਣੇ ਨੇ ਹੀ ਦਿੱਤਾ ਹੈ। ਰਿਸ਼ਤੇ ਵੀ ਨੌਕਰੀ ਦੀ ਤਰ੍ਹਾਂ ਹੋ ਗਏ ਨੇ ਅੱਜ ਕੱਲ੍ਹ, ਬਿਹਤਰ ਔਫਰ ਮਿਲਦੇ ਹੀ ਬਦਲ ਜਾਂਦੇ ਨੇ। ਇਹ ਉਹ ਦੌਰ ਹੈ ਜਨਾਬ ਜਿੱਥੇ ਇਨਸਾਨ ਡਿੱਗੇ ਤਾਂ ਹਾਸਾ ਨਿਕਲ ਜਾਂਦਾ ਅਤੇ ਜੇਕਰ ਮੋਬਾਈਲ ਡਿੱਗੇ ਤਾਂ ਜਾਨ ਨਿਕਲ ਜਾਂਦੀ ਹੈ। ਜਿਉਂਦੇ ਜੀ ਕੌਣ ਕਰਦਾ ਹੈ ਕਦਰ ਕਿਸੇ ਦੀ, ਇਹ ਤਾਂ ਮੌਤ ਹੀ ਹੈ ਜੋ ਇਨਸਾਨ ਨੂੰ ਅਨਮੋਲ ਬਣਾ ਦਿੰਦੀ ਹੈ। ਸੰਭਲ ਕੇ ਚੱਲ ਇਹ ਨਾਦਾਨ, ਇਹ ਇਨਸਾਨਾਂ ਦੀ ਬਸਤੀ ਹੈ, ਇੱਥੇ ਤਾਂ ਲੋਕ ਰੱਬ ਨੂੰ ਵੀ ਧੋਖਾ ਦੇ ਦਿੰਦੇ ਨੇ, ਫਿਰ ਤੇਰੀ ਕੀ ਹਸਤੀ ਹੈ। ਘਮੰਡ ਅਤੇ ਪੇਟ ਜਦੋਂ ਇਹ ਦੋਨੋਂ ਵੱਧ ਜਾਂਦੇ ਨੇ ਤਾਂ ਫਿਰ ਇਨਸਾਨ ਚਾਹ ਕੇ ਵੀ ਕਿਸੇ ਨੂੰ ਗਲੇ ਨਹੀਂ ਲਗਾ ਸਕਦਾ। ਜ਼ਿੰਦਗੀ ਦੇ ਸਭ ਤੋਂ ਕੌੜੇ ਸਬਕ ਅਕਸਰ ਮਿੱਠਾ ਬੋਲਣ ਵਾਲਿਆਂ ਤੋਂ ਹੀ ਸਿੱਖਣ ਨੂੰ ਮਿਲਦੇ ਨੇ। ਖੁਦਗਰਜ਼ੀ ਦੀ ਬਸਤੀ ਵਿੱਚ ਅਹਿਸਾਸ ਵੀ ਇੱਕ ਗੁਨਾਹ ਹੈ, ਜਿਸ ਨੂੰ ਤੈਰਨਾ ਸਿਖਾਈਏ ਉਹੀ ਡੁਬੋਣ ਲਈ ਤਿਆਰ ਹੈ। ਬੜੀ ਅਜੀਬ ਜੀ ਗੱਲ ਹੈ ਜ਼ਿੰਦਗੀ ਵਿੱਚ, ਝੂਠ ਬੋਲੀਏ ਤਾਂ ਰੱਬ ਨਾਰਾਜ਼ ਹੁੰਦਾ ਹੈ ਅਤੇ ਜੇਕਰ ਸੱਚ ਬੋਲ ਦਈਏ ਤਾਂ ਆਪਣੇ ਨਾਰਾਜ਼ ਹੋ ਜਾਂਦੇ ਨੇ। ਗੀਤਾ ਅਤੇ ਕੁਰਾਨ ਆਪਸ ਵਿੱਚ ਕਦੇ ਨਹੀਂ ਲੜਦੇ, ਪਰ ਜਿਹੜੇ ਲੋਕ ਇਹਨਾਂ ਦੇ ਲਈ ਲੜਦੇ ਨੇ ਉਹ ਇਹਨਾਂ ਨੂੰ ਕਦੇ ਨਹੀਂ ਪੜ੍ਹਦੇ। ਬੇਜਾਨ ਚੀਜ਼ਾਂ ਨੂੰ ਬਦਨਾਮ ਕਰਨ ਦੇ ਤਰੀਕੇ ਕਿੰਨੇ ਆਸਾਨ ਹੁੰਦੇ ਨੇ। ਲੋਕ ਗੱਲਾਂ ਤਾਂ ਲੋਕ ਲੋਕ ਕੇ ਸੁਣਦੇ ਨੇ ਅਤੇ ਕਹਿੰਦੇ ਨੇ ਕਿ ਕੰਧਾਂ ਦੇ ਵੀ ਕੰਨ ਹੁੰਦੇ ਨੇ। ਪੈਸਾ ਕਹਿੰਦਾ ਹੈ ਕਿ ਮੈਂ ਰੋਜ਼ ਨਵੇਂ ਨਵੇਂ ਰਿਸ਼ਤੇ ਬਣਾਉਂਦਾ ਹਾਂ ਪਰ ਪੁਰਾਣੇ ਅਤੇ ਸੱਚੇ ਰਿਸ਼ਤੇ ਵਿਗਾੜ ਦਿੰਦਾ ਹਾਂ। ਇਨਸਾਨ ਕਦੇ ਵੀ ਭੀੜ ਵਿੱਚ ਨਹੀਂ ਗੁਆਚਦਾ, ਇਨਸਾਨ ਉਸ ਵੇਲੇ ਗੁਆਚਦਾ ਹੈ ਜਦੋਂ ਉਹ ਇਕੱਲਾ ਹੁੰਦਾ ਹੈ। ਆਪਣੇ ਪੈਰਾਂ 'ਤੇ ਖੜ੍ਹੇ ਹੋਏ ਮਰ ਜਾਣਾ ਘੁੱਟਣੇ ਟੇਕ ਕੇ ਜਿਉਣ ਤੋਂ ਕਈ ਗੁਣਾ ਬਿਹਤਰ ਹੁੰਦਾ ਹੈ। ਲੋਕ ਚਾਹੁੰਦੇ ਨੇ ਕਿ ਤੁਸੀਂ ਬਿਹਤਰ ਕਰੋ, ਪਰ ਉਹ ਇਹ ਕਦੇ ਨਹੀਂ ਚਾਹੁੰਣਗੇ ਕਿ ਤੁਸੀਂ ਉਹਨਾਂ ਤੋਂ ਬਿਹਤਰ ਕਰੋ। ਗਲਤੀ ਨਿੰਮ ਦੀ ਨਹੀਂ ਕਿ ਉਹ ਕੌੜੀ ਹੈ, ਖੁਦਗਰਜ਼ੀ ਤਾਂ ਜੀਭ ਦੀ ਹੈ ਕਿ ਉਸਨੂੰ ਮਿੱਠਾ ਪਸੰਦ ਹੈ। ਤੁਸੀਂ ਥੱਲੇ ਡਿੱਗ ਕੇ ਵੇਖੋ, ਕੋਈ ਨਹੀਂ ਆਉਂਦਾ ਉਠਾਉਣ ਦੇ ਲਈ, ਅਤੇ ਤੁਸੀਂ ਜ਼ਰਾ ਉੱਡ ਕੇ ਵੇਖੋ, ਸਾਰੇ ਆਉਣਗੇ ਥੱਲੇ ਸੁੱਟਣ ਲਈ। ਸੋਹਣਾ ਚਿਹਰਾ ਵੀ ਬੁੱਢਾ ਹੋ ਜਾਂਦਾ ਹੈ, ਤਾਕਤਵਰ ਜਿਸਮ ਵੀ ਇੱਕ ਦਿਨ ਢਲ ਜਾਂਦਾ ਹੈ, ਅਹੁਦਾ ਅਤੇ ਪਦ ਵੀ ਇੱਕ ਦਿਨ ਖਤਮ ਹੁੰਦਾ ਹੈ, ਪਰ ਇੱਕ ਚੰਗਾ ਇਨਸਾਨ ਹਮੇਸ਼ਾ ਚੰਗਾ ਇਨਸਾਨ ਹੀ ਰਹਿੰਦਾ ਹੈ। ਕਾਲ ਜੇਕਰ ਅਨਾਜ ਦਾ ਪਿਆ ਹੋਵੇ ਤਾਂ ਮਨੁੱਖ ਮਰ ਜਾਂਦਾ ਹੈ, ਪਰ ਕਾਲ ਜਦੋਂ ਸੰਸਕਾਰਾਂ ਦਾ ਪੈ ਜਾਵੇ ਤਾਂ ਮਨੁੱਖਤਾ ਮਰਦੀ ਹੈ। ਹਰ ਇਨਸਾਨ ਵਿੱਚ ਕੋਈ ਨਾ ਕੋਈ ਗੁਣ ਜ਼ਰੂਰ ਹੁੰਦਾ ਹੈ, ਪਰ ਅਕਸਰ ਲੋਕ ਉਸਨੂੰ ਦੂਸਰਿਆਂ ਜਿਹਾ ਬਣਨ ਵਿੱਚ ਖਤਮ ਕਰ ਦਿੰਦੇ ਨੇ। ਖਾਮੋਸ਼ੀ ਕਿਸੇ ਇਨਸਾਨ ਦੀ ਕਮਜ਼ੋਰੀ ਨਹੀਂ ਹੁੰਦੀ, ਬਲਕਿ ਉਸਦਾ ਬੁਢੱਪਣ ਹੁੰਦਾ ਹੈ। ਨਹੀਂ ਤਾਂ ਜਿਹਨੂੰ ਸਹਿਣਾ ਆਉਂਦਾ ਹੋਵੇ ਉਸਨੂੰ ਕਹਿਣਾ ਵੀ ਜ਼ਰੂਰ ਆਉਂਦਾ ਹੁੰਦਾ ਹੈ। ਜਿਸ ਦੀ ਜਿਵੇਂ ਦੀ ਨੀਅਤ ਹੁੰਦੀ ਹੈ ਉਹ ਉਦਾਂ ਦੀ ਹੀ ਕਹਾਣੀ ਰੱਖਦਾ ਹੈ। ਕੋਈ ਪਰਿੰਦਿਆਂ ਦੇ ਲਈ ਬੰਦੂਕ ਅਤੇ ਕੋਈ ਪਰਿੰਦਿਆਂ ਦੇ ਲਈ ਪਾਣੀ ਰੱਖਦਾ ਹੈ। ਦੁਨੀਆ ਦੀ ਹਰ ਚੀਜ਼ ਠੋਕਰ ਖਾਣ ਨਾਲ ਟੁੱਟ ਜਾਂਦੀ ਹੈ, ਪਰ ਇੱਕ ਕਾਮਯਾਬੀ ਹੀ ਹੈ ਜੋ ਠੋਕਰ ਖਾ ਕੇ ਮਿਲਦੀ ਹੈ। ਜੇਕਰ ਨੀਅਤ ਚੰਗੀ ਹੈ ਤਾਂ ਨਸੀਬ ਕਦੇ ਬੁਰਾ ਹੋ ਹੀ ਨਹੀਂ ਸਕਦਾ। ਪਹਾੜ 'ਤੇ ਚੜ੍ਹਨ ਵਾਲਾ ਵਿਅਕਤੀ ਝੁੱਕ ਕੇ ਚੱਲਦਾ ਹੈ ਅਤੇ ਉਤਰਨ ਵਾਲਾ ਆਕੜ ਕੇ ਚੱਲਦਾ ਹੈ। ਜੇਕਰ ਕੋਈ ਝੁੱਕ ਕੇ ਚੱਲ ਰਿਹਾ
मतलब वह उचाई वाल जा रहा है, तो जेकर कोई आकड़ के चल रहा मतलब हेठां वाल जा रहा है। हंकार की ताकत फरिश्तियां नूं भी शैतान बना देंदी है, तो निम्रता सधारण व्यक्ति नूं भी फरिश्ता बना देंदी है। जिसनूं जो कहना है कहण दिओ, अपना की जांदा है, इस समय समय की गल है जनाब, तो समा सब दा हुंदा है। दुआवां मंगण नाल किस दा भला हुंदा है, मिलदा तां उही है जो असीं बीजिया हुंदा है। मुश्किल विच साथ छड्डण वाला किन्ना भी अपना क्यों ना होवे, वो दिल तो तां उतर ही जांदा है। इंसान सिर्फ एक ही गल नाल इकला पै जांदा जदों उस दे अपने ही उसनूं गलत समझण लगण। कुछ रिश्ते पहलां ही खराब हो जांदे ने तां कि साडी जिंदगी खराब ना होवे। जो रिश्ता घट ते गरूर ज़्यादा रखे, इहो जे लोकां नूं दिल तों दूर ही रखो। गलती बेशक भुल जाओ, पर सबक हमेशा याद रखो। समय तो ज़्यादा सिर्फ उन्हां रिश्तियां दी ही कदर करो जिन्हां ने समय ते तुहाडा साथ दिता है। मरन वालियां नूं रोण वाले हज़ार मिल जाणगे, पर जो जिउंदा है उसनूं समझण वाला एक भी नहीं मिलता। नीयत ते सोच चंगी होनी चाहीदी है, गल्लां तां कोई भी चंगियां कर सकदा है। जदों भी टुटना होवे तां इकल्ले टुट्टिओ, क्योंकि ये दुनिया तमाशा देखण विच माहर है। जेकर कोई विश्वास तोड़े तां दिल तों उसदा धन्नवाद करो, क्योंकि उही लोग सिखाउंदे ने कि विश्वास सोच समझ के करो। बोलना तां सब जाणदे ने, पर कदों ते की बोलना है ये बहुत ही घट लोग जाणदे ने। करदे ने कुछ लोग मेरियां कमियां नूं बयान कुछ इस तरह, खुद दे किरदार विच फरिश्ते होण जिवें। शरीर सुंदर होवे जां ना होवे, पर शब्दां दा सुंदर होना बहुत जरूरी है, क्योंकि लोग चेहरे भुल जांदे ने पर शब्दां नूं नहीं भुलदे। झूठ भी किन्ना अजीब है, खुद बोलीए तां चंगा लगदा है, ते जेकर दूसरे बोलन तां गुस्सा आउंदा है। सो इसे तरह दीआं वीडियोज़ लई पंजाबी अल्फाज चैनल नूं सबसक्राइब करो। जल्दी मिलदे हां अगली वीडियो दे नाल। अपना ख्याल रखो, धन्नवाद।